हेलो दोस्तों, वाहेगुरु जी का खालसा, वाहेगुरु जी की फतेह। सो गाइस, आज मैं जिस टॉपिक को लेकर आई हूँ आप सभी के लिए, पहले तो आप सभी लोगों को हैप्पी बैसाखी। एंड आज जिस टॉपिक को लेकर आई हूँ मैं, उसका टाइटल है बैसाखी क्यों मनाते हैं, हिस्ट्री ऑफ बैसाखी। तो चलिए फिर देखते हैं। और अगर आपको इस वीडियो का ओरिजिनल लिंक चाहिए तो वो भी आपको मेरे नीचे डिस्क्रिप्शन बॉक्स मिल जाएगा, तो वहाँ से भी जाकर आप देख सकते हैं। और चैनल पर नए हैं, मुझे सपोर्ट करना चाहते हैं, चैनल को सब्सक्राइब कीजिएगा। वीडियो अच्छी लगे तो अपने दोस्तों से शेयर जरूर कीजिएगा। वाहेगुरु जी का खालसा, वाहेगुरु जी वाहेगुरु की जी की फतेह। फतेह। दोस्तों, मैं वीर सिंह मैणी बहुत बहुत स्वागत करता हाँ यूट्यूब चैनल ज्ञान दी गल ते। अज असीं गल करन जा रहे हाँ विसाखी दे बारे। आओ दोस्तों, गल करदे हाँ सब तो पहले कि विसाखी सिखां दे विच कदों तो मनाउणी शुरू हुई। जदों इतिहास वल झात मारी जांदी है तो पता लगता है कि पंजाब दी धरती दा संबंध शुरू तो ही किसानां अते किरतियां दे नाल रहा है। ਅਤੇ ਕਿਸਾਨ ਆਪਣੀਆਂ ਫਸਲਾਂ ਨੂੰ ਵੱਢ ਵੇਚ ਕੇ ਹੀ ਵਿਹਲੇ ਹੁੰਦੇ ਸਨ। ਫਸਲਾਂ ਵੇਚਣ ਤੋਂ ਬਾਅਦ ਹੀ ਕਿਸਾਨਾਂ ਕੋਲ ਦਸਵੰਧ ਕੱਢਣ ਦੇ ਲਈ ਧਨ ਇਕੱਠਾ ਹੁੰਦਾ ਸੀ। ਇਸੇ ਕਰਕੇ ਗੁਰੂ ਸਾਹਿਬ ਸਾਲ ਦੇ ਵਿੱਚ ਦੋ ਵਾਰ ਵੱਡੇ ਦਰਬਾਰ ਲਗਾਉਂਦੇ ਹੁੰਦੇ ਸਨ। ਇੱਕ ਦੀਵਾਲੀ 'ਤੇ ਜਦੋਂ ਕਿਸਾਨ ਝੋਨੇ ਦੀ ਫਸਲ ਵੇਚ ਕੇ ਵਿਹਲੇ ਹੁੰਦੇ ਸਨ, ਅਤੇ ਦੂਜਾ ਵਿਸਾਖੀ 'ਤੇ ਜਦੋਂ ਕਿਸਾਨ ਕਣਕ ਦੀ ਫਸਲ ਵੇਚ ਕੇ ਵਿਹਲੇ ਹੁੰਦੇ ਸਨ। ਦੀਵਾਲੀ ਅਤੇ ਵਿਸਾਖੀ ਦੇ ਇਕੱਠ ਗੁਰੂ ਨਾਨਕ ਸਾਹਿਬ ਜੀ ਦੇ ਸਮੇਂ ਤੋਂ ਹੀ ਹੋਣੇ ਸ਼ੁਰੂ ਹੋ ਗਏ ਸਨ। ਇਸੇ ਹੀ ਰੀਤ ਦੇ ਚੱਲਦਿਆਂ ਸਿੱਖਾਂ ਦੇ ਦਸਵੇਂ ਗੁਰੂ ਗੁਰੂ ਗੋਬਿੰਦ ਸਿੰਘ ਜੀ ਨੇ ਵਿਸਾਖੀ ਦੇ ਮੌਕੇ ਸੰਗਤਾਂ ਦਾ ਇਕੱਠ ਕਰਕੇ ਖਾਲਸਾ ਪੰਥ ਦੀ ਸਿਰਜਣਾ ਕਰਨ ਦਾ ਨਿਰਣਾ ਕੀਤਾ। ਗੁਰੂ ਗੋਬਿੰਦ ਸਿੰਘ ਜੀ ਨੇ ਥਾਂ ਪੁਰ ਥਾਂ ਵਿਸਾਖੀ ਤੋਂ ਪਹਿਲਾਂ ਹੁਕਮਨਾਮੇ ਭੇਜ ਕੇ 1699 ਈਸਵੀ ਦੀ ਵਿਸਾਖੀ 'ਤੇ ਸੰਗਤਾਂ ਨੂੰ ਸ਼੍ਰੀ ਅਨੰਦਪੁਰ ਸਾਹਿਬ ਇਕੱਤਰ ਹੋਣ ਦਾ ਹੁਕਮ ਜਾਰੀ ਕੀਤਾ। ਗੁਰੂ ਗੋਬਿੰਦ ਸਿੰਘ ਜੀ ਦਾ ਹੁਕਮ ਪਾ ਕੇ ਸੰਗਤਾਂ ਭਾਰਤ ਦੇਸ਼ ਦੇ ਕੋਨੇ ਕੋਨੇ ਵਿੱਚੋਂ ਚੱਲ ਕੇ 13 ਅਪ੍ਰੈਲ ਸੰਨ 1699 ਈਸਵੀ ਨੂੰ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਇਕੱਤਰ ਹੋਈਆਂ। ਆਓ ਦੋਸਤੋ, ਹੁਣ ਅੱਗੇ ਗੱਲ ਕਰਦੇ ਹਾਂ ਕਿ ਵਿਸਾਖੀ ਮਨਾਈ ਕਿਉਂ ਜਾਂਦੀ ਹੈ। ਵਿਸਾਖੀ ਨੂੰ ਮਨਾਉਣ ਦੇ ਵੈਸੇ ਦੇ ਬਹੁਤ ਸਾਰੇ ਕਾਰਨ ਸਾਡੇ ਸਾਹਮਣੇ ਹਨ, ਪਰ ਸਿੱਖਾਂ ਵਿੱਚ ਵਿਸਾਖੀ ਦੀ ਮਹੱਤਤਾ ਖੰਡੇ ਦੀ ਪਾਹੁਲ ਦੇ ਨਾਲ ਹੈ। ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸੇ ਨੂੰ ਇੱਕ ਵੱਖਰਾ ਰੂਪ ਦੇਣ ਦੇ ਲਈ, ਸਮਾਜ ਵਿੱਚ ਇੱਕ ਨਿਵੇਕਲੀ ਦਿੱਖ ਪ੍ਰਦਾਨ ਕਰਨ ਦੇ ਲਈ ਖੰਡੇ ਦੀ ਪਾਹੁਲ ਤਿਆਰ ਕਰਕੇ ਸਭ ਤੋਂ ਪਹਿਲਾਂ ਭਾਰਤ ਦੇ ਵੱਖ ਵੱਖ ਸੂਬਿਆਂ 'ਚੋਂ ਆਏ ਅਤੇ ਵੱਖੋ ਵੱਖਰੀਆਂ ਸੋ ਕਾਲਡ ਜਾਤਾਂ ਨਾਲ ਸੰਬੰਧ ਰੱਖਣ ਵਾਲੇ ਪੰਜ ਪਿਆਰਿਆਂ ਨੂੰ ਛਕਾਈ, ਅਤੇ ਉਸ ਤੋਂ ਬਾਅਦ ਆਪ ਖੰਡੇ ਬਾਟੇ ਦੀ ਪਾਹੁਲ ਛਕੀ, ਅਤੇ ਉਸ ਤੋਂ ਉਪਰੰਤ ਸਾਰੀ ਸੰਗਤ ਨੇ ਗੁਰੂ ਜੀ ਦੇ ਹੁਕਮ ਦੇ ਅਨੁਸਾਰ ਖੰਡੇ ਦੀ ਪਾਹੁਲ ਛਕ ਕੇ ਆਪਣੇ ਆਪ ਨੂੰ ਖਾਲਸਾ ਦਾ ਅਭਿੰਨ ਅੰਗ ਬਣਾਇਆ। ਵਿਸਾਖੀ ਦੇ ਦਿਹਾੜੇ ਨੂੰ ਖਾਲਸੇ ਦਾ ਸਿਰਜਣਾ ਦਿਵਸ ਭਾਵ ਖਾਲਸੇ ਦਾ ਜਨਮ ਦਿਨ ਵੀ ਕਿਹਾ ਜਾਂਦਾ ਹੈ। ਸੋ ਦੋਸਤੋ, ਹੁਣ ਅੱਗੇ ਗੱਲ ਕਰਦੇ ਹਾਂ ਖੰਡੇ ਬਾਟੇ ਦੀ ਪਾਹੁਲ ਦੇ ਨਾਲ ਜੁੜੇ ਹੋਏ ਗੁਰੂ ਸਾਹਿਬਾਨ ਦੇ ਕੁਝ ਜ਼ਰੂਰੀ ਹੁਕਮ। ਖੰਡੇ ਦੀ ਪਾਹੁਲ ਛਕਣ ਦੇ ਨਾਲ ਗੁਰੂ ਜੀ ਵੱਲੋਂ ਸੰਗਤਾਂ ਲਈ ਕੁਝ ਜ਼ਰੂਰੀ ਹੁਕਮ ਸਨ, ਜੋ ਇਸ ਪ੍ਰਕਾਰ ਹਨ। ਗੁਰੂ ਜੀ ਨੇ ਕਿਹਾ ਕਿ ਹਰ ਸਿੱਖ ਮਰਦ ਆਪਣੇ ਨਾਮ ਨਾਲ ਸਿੰਘ ਲਫ਼ਜ਼ ਲਗਾਵੇ, ਜਿਸ ਦਾ ਅਰਥ ਹੈ ਸ਼ੇਰ, ਅਤੇ ਹਰ ਸਿੱਖ ਇਸਤਰੀ ਆਪਣੇ ਨਾਮ ਦੇ ਨਾਲ ਕੌਰ ਲਫ਼ਜ਼ ਲਗਾਵੇ, ਜਿਸ ਦਾ ਅਰਥ ਹੈ ਰਾਜਕੁਮਾਰੀ। ਇਸ ਦੇ ਨਾਲ ਹੀ ਗੁਰੂ ਜੀ ਨੇ ਹਰ ਸਿੱਖ ਲਈ ਪੰਜ ਕਕਾਰਾਂ ਦਾ ਧਾਰਨੀ ਹੋਣਾ ਲਾਜ਼ਮੀ ਕਰਾਰ ਦਿੱਤਾ। ਪੰਜ ਕਕਾਰ ਇਸ ਪ੍ਰਕਾਰ ਹਨ: ਕੇਸ, ਕੰਘਾ, ਕਛਹਿਰਾ, ਕਿਰਪਾਨ ਅਤੇ ਕੜਾ। ਜਿਸ ਪ੍ਰਕਾਰ ਸਿੱਖ ਦਾ ਪੰਜ ਕਕਾਰਾਂ ਦਾ ਧਾਰਨੀ ਹੋਣਾ ਜ਼ਰੂਰੀ ਹੈ, ਉਸੇ ਪ੍ਰਕਾਰ ਗੁਰੂ ਜੀ ਨੇ ਚਾਰ ਬੱਜਰ ਕੁਰਹਿਤਾਂ ਤੋਂ ਵੀ ਸਿੱਖ ਨੂੰ ਵਰਜਿਆ ਹੈ। ਸਿੱਖ ਨੇ ਭੁੱਲ ਕੇ ਵੀ ਇਹਨਾਂ ਚਾਰ ਕੁਰਹਿਤਾਂ ਦੇ ਨੇੜੇ ਨਹੀਂ ਜਾਣਾ, ਜੋ ਇਸ ਪ੍ਰਕਾਰ ਹਨ: ਕੇਸ ਕੱਟਣੇ। ਕੇਸ ਸ਼੍ਰੋਮਣੀ ਕਕਾਰ ਹੈ, ਅਤੇ ਗੁਰੂ ਨਾਨਕ ਸਾਹਿਬ ਜੀ ਦੇ ਸਮੇਂ ਤੋਂ ਹੀ ਸਿੱਖ ਲਈ ਕੇਸਾਧਾਰੀ ਰਹਿਣ ਦਾ ਹੁਕਮ ਸੀ। ਕੁੱਠਾ ਖਾਣਾ।
ਮਿੱਠਾ ਨਾ ਖਾਣ ਦਾ ਹੁਕਮ ਸਵੈਮਾਨਤਾ ਦਾ ਪ੍ਰਤੀਕ ਹੈ। ਗੈਰ ਸਿੱਖਾਂ ਨੂੰ ਕਲਮਾ ਪੜ੍ਹ ਕੇ ਤਿਆਰ ਕੀਤਾ ਕੁੱਠਾ ਮਾਸ ਖਾਣਾ ਪੈਂਦਾ ਸੀ, ਜੋ ਗੁਲਾਮੀ ਦੀ ਨਿਸ਼ਾਨੀ ਹੈ। ਸਿੱਖ ਨੇ ਕਿਸੇ ਵੀ ਪ੍ਰਕਾਰ ਦਾ ਕਲਮਾ ਜਾਂ ਮੰਤਰ ਪੜ੍ਹ ਕੇ ਤਿਆਰ ਕੀਤਾ ਅੰਨ ਗ੍ਰਹਿਣ ਨਹੀਂ ਕਰਨਾ, ਪਰ ਸੰਗ ਕਰਨਾ। ਗੁਰੂ ਨਾਨਕ ਸਾਹਿਬ ਜੀ ਦੇ ਸਮੇਂ ਤੋਂ ਹੀ ਸਿੱਖਾਂ ਨੂੰ ਐਸੀਆਂ ਕੁਰਹਿਤਾਂ ਤੋਂ ਵਰਜਿਆ ਗਿਆ ਸੀ ਜੋ ਮਨੁੱਖ ਨੂੰ ਸਮਾਜ ਵਿੱਚ ਨੀਵਾਂ ਸਾਬਿਤ ਕਰਨ। ਤੰਬਾਕੂ ਦੀ ਵਰਤੋਂ ਨਸ਼ੇੜੀ ਮਨੁੱਖ ਦੀ ਸੁਰਤ ਕਾਇਮ ਨਾ ਰਹਿਣ ਕਾਰਨ ਉਸਨੂੰ ਚੰਗੇ ਮਾੜੇ ਦੀ ਸਮਝ ਨਹੀਂ ਲੱਗਦੀ, ਜਿਸ ਕਾਰਨ ਉਹ ਸਮਾਜ ਵਿੱਚ ਨਿਖਿੱਧ ਗਿਣਿਆ ਜਾਣ ਲੱਗਦਾ ਹੈ। ਗੁਰੂ ਸਾਹਿਬ ਜੀ ਨੇ ਸਿੱਖਾਂ ਨੂੰ ਇਹਨਾਂ ਵਸਤਾਂ ਨੂੰ ਵਰਤਣ ਤੋਂ ਰੋਕਿਆ ਹੈ। ਆਓ ਦੋਸਤੋ, ਅੱਗੇ ਗੱਲ ਕਰਦੇ ਹਾਂ ਵਿਸਾਖੀ ਦੇ ਦਿਹਾੜੇ ਨਾਲ ਜੁੜੀਆਂ ਸਿੱਖ ਇਤਿਹਾਸ ਦੀਆਂ ਕੁਝ ਮਹਾਨ ਘਟਨਾਵਾਂ। ਇਹਨਾਂ ਵਿੱਚੋਂ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਸਿੱਖ ਧਰਮ ਦੇ ਬਾਨੀ ਧੰਨ ਗੁਰੂ ਨਾਨਕ ਸਾਹਿਬ ਜੀ ਦਾ ਪ੍ਰਕਾਸ਼ ਦਿਹਾੜਾ ਵੀ ਵਿਸਾਖ ਦੇ ਪਾਵਨ ਮਹੀਨੇ ਦੇ ਵਿੱਚ ਆਉਂਦਾ ਹੈ। ਵਿਸਾਖੀ ਦੇ ਪਾਵਨ ਸਮੇਂ ਹੀ ਗੁਰੂ ਅਮਰਦਾਸ ਜੀ ਨੇ 1539 ਈਸਵੀ ਵਿੱਚ ਗੋਇੰਦਵਾਲ ਸਾਹਿਬ ਵਿਖੇ ਜੋੜ ਮੇਲਾ ਕਰਨ ਦੀ ਰੀਤ ਤੋਰੀ ਸੀ ਅਤੇ ਜਾਤ ਪਾਤ ਦੀ ਪ੍ਰਥਾ ਨੂੰ ਦੂਰ ਕਰਨ ਲਈ ਗੁਰੂ ਸਾਹਿਬ ਜੀ ਨੇ ਲੰਗਰ ਪ੍ਰਥਾ ਨੂੰ ਵਿਸ਼ੇਸ਼ ਰੂਪ ਦੇ ਵਿੱਚ ਲਾਗੂ ਕੀਤਾ ਸੀ। 13 ਅਪ੍ਰੈਲ 1919 ਈਸਵੀ ਵਿੱਚ ਵਿਸਾਖੀ ਵਾਲੇ ਦਿਨ ਹੀ ਜਲ੍ਹਿਆਂਵਾਲੇ ਬਾਗ ਵਿੱਚ ਜਨਰਲ ਡਾਇਰ ਨੇ ਨਿਹੱਥੇ ਅਤੇ ਬੇਦੋਸ਼ੀਆਂ ਲੋਕਾਂ ਉੱਤੇ ਗੋਲੀ ਚਲਵਾ ਕੇ 20,000 ਦੇ ਕਰੀਬ ਲੋਕਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ, ਜੋ ਇਤਿਹਾਸ ਦੇ ਵਿੱਚ ਖੂਨੀ ਅੱਖਰਾਂ ਦੇ ਨਾਲ ਉੱਕਰਿਆ ਹੈ। ਇਸ ਖੂਨੀ ਸਾਕੇ ਦਾ ਬਦਲਾ ਸਰਦਾਰ ਊਧਮ ਸਿੰਘ ਨੇ ਜਨਰਲ ਡਾਇਰ ਨੂੰ ਮੌਤ ਦੇ ਘਾਟ ਉਤਾਰ ਕੇ ਲਿਆ। ਵਿਸਾਖੀ ਵਾਲੇ ਦਿਨ ਹੀ ਸਿੱਖ ਇਤਿਹਾਸ ਵਿੱਚ ਇੱਕ ਦਿਲ ਦਹਿਲਾ ਦੇਣ ਵਾਲੀ ਘਟਨਾ ਵੀ ਜੁੜੀ ਹੋਈ ਹੈ। ਵਿਸਾਖੀ ਵਾਲੇ ਦਿਨ ਹੀ ਨਿਰੰਕਾਰੀਆਂ ਵੱਲੋਂ 1978 ਈਸਵੀ ਵਿੱਚ ਅੰਮ੍ਰਿਤਸਰ ਵਿੱਚ 13 ਸਿੱਖਾਂ ਨੂੰ ਗੋਲੀਆਂ ਮਾਰ ਕੇ ਸ਼ਹੀਦ ਕਰ ਦਿੱਤਾ ਜਾਂਦਾ ਹੈ, ਜੋ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰਤਾ ਅਤੇ ਮਹਾਨਤਾ ਨੂੰ ਕਾਇਮ ਰੱਖਣ ਦੇ ਲਈ ਅੰਮ੍ਰਿਤਸਰ ਵਿਖੇ ਜਾਂਦੇ ਹਨ। ਦੋਸਤੋ, ਨਿਰੰਕਾਰੀਆਂ ਅਤੇ ਗੁਰੂ ਡੰਮ ਦਾ ਵਿਸਤਾਰਪੂਰਵਕ ਇਤਿਹਾਸ ਅਸੀਂ ਵੀਡੀਓ ਦੇ ਰਾਹੀਂ ਆਉਣ ਵਾਲੇ ਸਮੇਂ ਵਿੱਚ ਲੈ ਕੇ ਆਪ ਜੀਆਂ ਦੇ ਸਾਹਮਣੇ ਹਾਜ਼ਰ ਹੋਵਾਂਗੇ। ਸੋ ਅੱਗੇ ਗੱਲ ਕਰਦੇ ਹਾਂ, ਸਿੱਖ ਨੇ ਜਿਸ ਪ੍ਰਕਾਰ ਗੁਰੂ ਦੇ ਹੁਕਮਾਂ ਨੂੰ ਮੰਨ ਕੇ ਬਾਹਰੀ ਦਿੱਖ ਦੁਨੀਆ ਨਾਲੋਂ ਵੱਖਰੀ ਬਣਾਉਣੀ ਹੈ, ਉਸੇ ਤਰ੍ਹਾਂ ਗੁਰਬਾਣੀ ਨੂੰ ਜੀਵਨ ਵਿੱਚ ਵਸਾ ਕੇ ਸਮਾਜ ਨਾਲੋਂ ਵੱਖਰਾ ਆਪਣੇ ਆਪ ਨੂੰ ਤਿਆਰ ਕਰਨਾ ਹੈ, ਕਿਉਂਕਿ ਗੁਰਬਾਣੀ ਦਾ ਵਾਕ ਹੈ, ਦਿਲੋਂ ਮੁਹੱਬਤ ਜਿਨ ਸੇਈ ਸੱਚਿਆ, ਜਿਨ ਮਨ ਹੋਰ ਮੁੱਖ ਹੋਰ ਸੇ ਕਾਂਢੇ ਕੱਚਿਆ। ਕੇਵਲ ਬਾਹਰੀ ਦਿੱਖ ਧਾਰਨ ਕਰਨਾ, ਖੋਤੇ ਉੱਤੇ ਸ਼ੇਰ ਦੀ ਖੱਲ ਪਾਉਣਾ ਹੈ, ਅੰਦਰਲੀ ਅਤੇ ਬਾਹਰੀ ਦਿੱਖ ਮਿਲ ਕੇ ਸੰਪੂਰਨ ਰਹਿਤ ਬਣਦੀ ਹੈ। ਐਸੀ ਰਹਿਤ ਰੱਖਣ ਵਾਲਾ ਹੀ ਗੁਰੂ ਨੂੰ ਪਿਆਰਾ ਲੱਗਦਾ ਹੈ। ਭਾਈ ਦੇਸਾ ਸਿੰਘ ਦੇ ਰਹਿਤਨਾਮੇ ਦੇ ਸ਼ਬਦ ਹਨ, ਰਹਿਣੀ ਰਹੇ ਸੋਈ ਸਿੱਖ ਮੇਰਾ, ਉਹ ਸਾਹਿਬ ਮੈਂ ਉਸਕਾ ਚਿਹਰਾ। ਪ੍ਰਥਮ ਰਹਿਤ ਇਹ ਜਾਣ, ਖੰਡੇ ਕੀ ਪਾਹੁਲ ਛਕੇ, ਸੇਈ ਸਿੰਘ ਪ੍ਰਧਾਨ, ਅਵਰ ਨਾ ਪਾਹੁਲ ਜੋ ਲਏ। ਸੋ ਬਹੁਤ ਇੱਦਾਂ ਦੇ ਸਿੱਖ ਹਨ ਜੋ ਖੰਡੇ ਦੀ ਪਾਹੁਲ ਲੈ ਕੇ ਵੀ ਬਹੁਤ ਸਾਰੇ ਦੇਹਧਾਰੀ ਦੰਭੀਆਂ ਪਖੰਡੀਆਂ ਦੇ ਪੈਰਾਂ ਦੇ ਵਿੱਚ ਬੈਠੇ ਹੁੰਦੇ ਹਨ। ਇੱਕ ਗੁਰੂ 'ਤੇ ਭਰੋਸਾ ਨਾ ਰੱਖ ਕੇ ਧਾਗੇ ਟੂਣੇ ਅਤੇ ਤਵੀਤਾਂ 'ਤੇ ਉੱਪਰ ਭਰੋਸਾ ਰੱਖਦੇ ਹਨ, ਐਸੇ ਮਨੁੱਖ ਕਦੇ ਵੀ ਗੁਰੂ ਦੇ ਨੇੜੇ ਨਹੀਂ ਹੋ ਸਕਦੇ। ਸੋ ਦੋਸਤੋ, ਇਹ ਸੀ ਵਿਸਾਖੀ ਬਾਰੇ ਮਹੱਤਵਪੂਰਨ ਜਾਣਕਾਰੀ ਜੋ ਅਸੀਂ ਇਤਿਹਾਸਿਕ ਤੱਥਾਂ ਨੂੰ ਵਾਚ ਕੇ ਨਿਚੋੜ ਤੁਹਾਡੇ ਸਾਹਮਣੇ ਰੱਖਣ ਦਾ ਯਤਨ ਕੀਤਾ ਹੈ। ਆਉਣ ਵਾਲੇ ਸਮੇਂ ਵਿੱਚ ਜਿਸ ਵੀ ਵਿਸ਼ੇ 'ਤੇ ਤੁਹਾਨੂੰ ਵੀਡੀਓ ਚਾਹੀਦੀ ਹੈ, ਸਾਨੂੰ ਕਮੈਂਟਾਂ ਵਿੱਚ ਦੱਸਣ ਦੀ ਕਿਰਪਾਲਤਾ ਕਰੋ, ਅਸੀਂ ਤੁਹਾਡੀ ਸੇਵਾ ਵਿੱਚ ਹਾਜ਼ਰ ਹੋਵਾਂਗੇ। ਗਿਆਨ ਅਤੇ ਗੁਰਮਤ ਦਾ ਪ੍ਰਚਾਰ ਕਰਦਿਆਂ ਹੋਇਆਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਅਤੇ ਵੱਧ ਤੋਂ ਵੱਧ ਲਾਈਕ ਕਰੋ।
ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਇਹੋ ਜਿਹੀਆਂ ਗਿਆਨਵਰਧਕ ਵੀਡੀਓਜ਼ ਤੁਹਾਡੀ ਸੇਵਾ ਵਿੱਚ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਸੋ ਫਤਿਹ ਬੁਲਾਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਨਾ ਇਨਕੀ ਇਸ ਬਾਤ ਸੇ ਬਿਲਕੁਲ ਸਹਿਮਤ ਹੂੰ ਕਿ ਅਗਰ ਆਪ ਇੱਕ ਸਿੱਖ ਹੈ ਤੋ ਆਪਕੋ ਕਿਸੀ ਵੀ ਅਨਯ ਗੁਰੂ ਕੋ ਪੂਛਨੇ ਕੀ ਜ਼ਰੂਰਤ ਨਹੀਂ ਹੈ। ਆਪਕੇ ਪਾਸ ਤੋ ਆਟੋਮੈਟਿਕ ਜਨਮ ਸੇ ਆਪਕੇ ਪਾਸ ਇੱਕ ਐਸੇ ਗੁਰੂ ਜੁੜੇ ਹੋਏ ਹੈ ਜਿਨਕੋ ਅਗਰ ਆਪ ਆਪਣੇ ਦਿਲ ਸੇ ਆਪਣੇ ਮਨ ਸੇ ਆਰਾਧਿਆ ਕਰਤੇ ਹੈ ਤੋ ਆਪਕੋ ਵੋ ਸਭ ਕੁਛ ਮਿਲ ਸਕਤਾ ਹੈ ਜੋ ਯਹਾਂ ਕੇ ਔਰ ਲੋਗੋ ਕੋ ਨਹੀਂ ਮਿਲਾ ਹੁਆ ਹੈ। ਕਿਉਂਕਿ ਆਪਕੇ ਔਰ ਹਮਾਰੇ ਜੋ ਗੁਰੂ ਹੈ ਮਤਲਬ ਗੁਰੂ ਗੋਬਿੰਦ ਸਿੰਘ ਜੀ ਔਰ ਉਨਕੇ 10 ਗੁਰੂ ਜੋ ਥੇ ਉਨਕੇ ਅੰਦਰ ਇਤਨੀ ਸ਼ਕਤੀ ਥੀ ਆਪ ਫਿਰ ਕਹਿ ਸਕਤੇ ਹੈ ਆਪ ਕਿ ਵੋ ਸਾਕਸ਼ਾਤ ਭਗਵਾਨ ਥੇ ਔਰ ਜਿਨ੍ਹੋਂ ਇਨਸਾਨੀ ਰੂਪ ਮੇਂ ਜਨਮ ਲਿਆ। ਤੋ ਆਪ ਇਧਰ ਇਧਰ ਨਹੀਂ ਭਟਕੀਏ, ਆਪਕੇ ਪਾਸ ਤੋ ਖੁਦ ਵੋ ਉੱਪਰ ਵਾਲੇ ਕਾ ਹਾਥ ਹੈ ਤਭੀ ਤੋ ਆਪ ਸਿੱਖ ਧਰਮ ਮੇਂ ਆਏ ਹੈ। ਯਾ ਆਪ ਸੋਚੀਏ ਹਰ ਕੋਈ ਕਿਉਂ ਨਹੀਂ ਆਤਾ ਹੈ, ਹਮਾਰੇ ਯਹਾਂ ਹਰ ਜਾਤੀਆਂ ਬਣੀ ਹੋਈ ਹੈਂ ਲੇਕਿਨ ਸਭਸੇ ਸਟਰੋਂਗ ਸਭਸੇ ਪਾਵਰਫੁਲ ਜੋ ਹਮੇਂ ਮਾਨਾ ਗਿਆ ਹੈ ਵੋ ਹਮਾਰੇ ਸਿੱਖ ਧਰਮ ਕੋ ਮਾਨਾ ਗਿਆ ਹੈ। ਕਿਉਂ ਸਿੱਖ ਰੈਜੀਮੈਂਟ ਸਭਸੇ ਨੰਬਰ ਵਨ ਹੈ? ਕਿਉਂ ਤੋ ਕਹੀਂ ਨਾ ਕਹੀਂ ਆਪ ਮੇਂ ਆਪਕੇ ਧਰਮ ਮੇਂ ਐਸਾ ਹੈ ਤੋ ਕਿਉਂ ਫਿਰ ਹਮ ਲੋਕ ਇਧਰ ਉਧਰ ਭਾਗਤੇ ਹੈ। ਬਿਲਕੁਲ ਸਹੀ ਬਾਤ ਹੈ ਇਨਕਾ ਕਿ ਹਮ ਕਿਉਂ ਕਿਸੀ ਕੇ ਪੈਰੋਂ ਪੇ ਪੜਤੇ ਹੈ ਜਬ ਹਮਕੋ ਉੱਪਰ ਵਾਲੇ ਨੇ ਪਹਿਲੇ ਸੇ ਐਸੇ ਧਰਮ ਮੇਂ ਭੇਜਾ ਹੈ ਤੋ ਆਪ ਉਸੀ ਮੇਂ ਆਪਣਾ ਪੂਰਾ ਧਿਆਨ ਲਗਾਈ ਹੈ। ਬਾਕੀ ਵਿਸਾਖੀ ਕਿਉਂ ਮਨਾਈ ਜਾਤੀ ਹੈ ਮੁਝੇ ਵੀ ਅੱਜ ਹੀ ਪਤਾ ਚਲਾ ਕਿਉਂਕਿ ਇਸ ਪਹਿਲੇ ਵੀ ਮੈਂ ਨੇ ਇਸ ਟੋਪਿਕ ਪੇ ਵੀਡੀਓ ਨਹੀਂ ਬਣਾਈ ਥੀ ਤੋ ਬਹੁਤ ਅੱਛਾ ਲਗਾ ਕਿਉਂਕਿ ਆਪ ਲੋਕ ਐਸੇ ਐਸੇ ਟੋਪਿਕ ਸ਼ੇਅਰ ਕਰਤੇ ਮੁਝਸੇ ਔਰ ਸਹੀ ਵੀ ਹੈ। ਤੋ ਆਪ ਸਭੀ ਲੋਕੋ ਕੋ ਫਿਰ ਸੇ ਹੈਪੀ ਵਿਸਾਖੀ। ਹਾਂ ਮੁਝੇ ਨਹੀਂ ਪਤਾ ਕਿਆ ਬੋਲਤੇ ਹੈ ਵਹਾਂ ਪਰ ਲੇਕਿਨ ਮੈਨੇ ਸੁਣਿਆ ਕਿ ਬਹੁਤ ਬੜਾ ਇੱਕ ਤਿਉਹਾਰ ਮਨਾਤੇ ਹੈ ਵਹਾਂ ਪਰ ਵਿਸਾਖੀ ਕੇ ਰੂਪ ਮੇਂ। ਤੋ ਚਲਤੀ ਹੂੰ, ਫਿਰ ਮਿਲਤੀ ਹੂੰ ਆਪਕੋ ਅਪਨੇ ਨੈਕਸਟ ਵੀਡੀਓ ਮੇਂ। ਆਪ ਲੋਗ ਅਪਨਾ ਖਿਆਲ ਰੱਖੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।